सामने किसी बीर का लिखा है चढ़दी कला सीमेंट स्टोव। ओके जी, तो इधर भी घर ने अपने है ना, क्या बहुत वजिए इन्हों का वजिए बना। तो हूँ आप दिखावे पिंड की फर्नीचर, तो नाल ही आप एंटर करते हैं पिंड डगी भी थोड़ी दिखेगी, तो खूबसूरत खुल के घर लग्या होगा। ये पिंड कनोरी खुरद की डगी है जी, तो इस दे नाल ही बस स्टैंड है इसका, तो डगी देख सकते हो जब आप एंटर करते हैं उस टाइम आ। तो हूँ आप पिंड की फिरनी फिरनी दिखावे, सामने तुम बाबा जी हौली हौली जाते हुए तुरते दिख रहे होंगे, क्योंकि जब उम्र ज़्यादा हो जाती है तो बाकी ही मुश्किल हो जाए, हर एक दे ही मुश्किल होलियाँ अपने लिए ही नहीं है। आप कही भी अपने तो जवानी ही रहनी है, अपने जवानी नहीं रहनी, आपको भी पता भी हाँ मुश्किल आनगियाँ, तो आप भी इस चीज़ निकलना पै सकता। तो जी लोगों के बाहर ही डंगर बने हुए हैं, क्योंकि कई बार ना अपने अंदर जगह नहीं होंगी, तो घट होंगी है, तो अगला वैसे हम सियाल तो थोड़े दिन चलते हैं ता करके भी खड़ा दें बार भी चल छेक जहा लग जाएगा है ना, यार इन्हों भी ठंड लग जाएगी। तो ये पेंड एक गल जरूर है जिन्हों आप ठीक ठाक जहाँ पेंड कह दिए ना, जड़िया गलिया हम ज़्यादा भी होंगे ने, नहीं तो हम आप घूमे तो ही पता लगेगा भी की चक्कर है ना। तो सामने वो भाई आपां पिंड अक्सर देखते हैं कि बिल्ले मार कह देते हैं ना, बिल्ला बुला मिलते कहते चक जाते हैं, जब आप दिखा रहे हैं ये फिरनी फिरनी, मैं भी थोड़े ये गुरुद्वारा साहिब के दर्शन हो रहे होंगे। ठीक है आप गुरुद्वारा साहिब का गेट हो गया, इधर सड़क भी है मेरे वीर है रावाले आ रहे हैं, तो आ गया डोगी जिन्हों आप भूरू कह दें, भूरू बेबे पासियां चक रही है, तो आप उपर भी कीड़ा कड़ के जा रहे हैं। पिंड के बच्च भी एक सड़क इधर पैर से लंघ जाए, पिंड पंज खुंजा जहा लगता मैं, पिंड का भी हाल अपने और पिंडा की ही तरह, लोगों को जागरूक होने की भी जरूरत है, पर जागरूक हो किस नाल तरीके तो जरूर ने, चलो आप गल करो क्योंकि अपने राजनीति के वाल नहीं लेती जानी कोई गल, इसलिए थोड़ा अपना काम यादगारियां दिखाई पिंड दिखा, ठीक है ना, जो कि थोड़े पिंड की खूबसूरती या तो पिंड का जो भी अपना आला दुआला या कोई इतिहासिक जगह वो चीज़ दिखानी, तो अपना काम सिर्फ यही आ। हूँ अपना गेट पूरा होने वाला भी है, किसी मेरे बीच ट्राली खड़ी है जिसे 2013 लिखा है भी 2013 के बच्चे बनी बैठा, तो अगे तरह कालू भी बैठा लिखा जी, तो
ਉਹੀ ਪੰਜ ਖੁੰਜਾ ਜਿਹਾ ਪਿੰਡ ਆ, ਕਿਉਂਕਿ ਹਜੇ ਆਪਾਂ ਨੂੰ ਇਸਦਾ ਉੱਪਰਲਾ ਪਾਸਾ ਆਇਆ ਨਹੀਂ ਜਿੱਥੋਂ ਆਪਾਂ ਨੇ ਸਟਾਰਟ ਕਰਿਆ ਸੀ। ਅਤੇ ਕਹਿਣ ਦੀ ਗੱਲ ਸੀ ਅਤੇ ਆ ਗਈ ਹੈ, ਆ ਗਿਆ ਆਪਾਂ ਉੱਥੇ ਜਿੱਥੇ ਆਪਣੀ ਹੈਗੀ ਸੀ। ਹੁਣ ਆਪਾਂ ਸਟਾਰਟ ਕਰਾਂਗੇ ਪਿੰਡ ਦੀਆਂ ਗਲੀਆਂ ਜੀ। ਓਕੇ, ਇਹ ਗੁਰਦੁਆਰਾ ਸਾਹਿਬ ਪਿੰਡ ਘਨੌਰੀ ਖੁਰਦ ਦਾ ਹੈ ਜੀ, ਜੋ ਕਿ ਇਹ ਲੱਗ ਰਿਹਾ ਕਿ ਬਹੁਤ ਹੀ ਸੋਹਣਾ ਬਣਾਇਆ ਗਿਆ। ਅਤੇ ਆਪਾਂ ਤੁਹਾਨੂੰ ਜੇਕਰ ਨਾ ਅੰਦਰ ਜਾਣ ਦੀ ਇਜਾਜ਼ਤ ਮਿਲੀ ਤਾਂ ਆਪਾਂ ਤੁਹਾਨੂੰ ਬਾਹਰੋਂ ਬਾਹਰ ਹੀ ਬਿਲਡਿੰਗ ਦਿਖਾਵਾਂਗੇ ਜੀ। ਓਕੇ ਜੀ, ਸਾਹਿਬ ਦੇ ਅੰਦਰ ਐਂਟਰ ਹੋਣ ਲੱਗੇ ਹਾਂ ਅਤੇ ਤੁਹਾਨੂੰ ਅਸੀਂ ਅੰਦਰ ਵੜ ਕੇ ਨਹੀਂ ਦਿਖਾਵਾਂਗੇ, ਤੁਹਾਨੂੰ ਨਾ ਅਸੀਂ ਬਾਹਰੋਂ ਬਾਹਰੋਂ ਬਿਲਡਿੰਗ ਦਿਖਾਵਾਂਗੇ, ਠੀਕ ਹੈ ਨਾ। ਅਤੇ ਇੱਥੇ ਇੱਕ ਗੱਡੀ ਵੀ ਹੈ ਅਤੇ ਇੱਧਰ ਬਹੁਤ ਸਾਰਾ ਵੱਡਾ ਬੋਰਡ ਵੀ ਹੈ ਜੋ ਕਿ ਮੈਨੂੰ ਲੱਗਦਾ ਕਾਫੀ ਪੁਰਾਣਾ ਵੀ ਹੋ ਸਕਦਾ। ਅਤੇ ਜਿਹੜੀ ਗੁਰਦੁਆਰੇ ਦੀ ਆਪਾਂ ਐਂਟਰ ਕਰਦੇ ਹਾਂ ਨਾਲ ਦੇ ਸਾਈਡ ਹੀ ਵਾਸ਼ਰੂਮ ਵਗੈਰਾ ਨੇ ਅਤੇ ਆਪਾਂ ਵੀ ਆ, ਅਤੇ ਆਹ ਇੱਕ ਜਰਨੇਟਰ ਵੀ ਆ, ਵਧੀਆ ਗੱਲ ਹੈ। ਅਤੇ ਇੱਧਰ ਇੱਕ ਮੋਟਰ ਵੀ ਹੈ ਜੀ, ਠੀਕ ਹੈ ਨਾ। ਅਤੇ ਕਾਫੀ ਗੁਰਦੁਆਰੇ ਦਾ ਮੇਰੇ ਹਿਸਾਬ ਦੇ ਨਾਲ ਹੁਣ ਮਾਡਲ ਤਿਆਰ ਹੋ ਰਿਹਾ ਹੋਰ ਵੀ। ਅਤੇ ਇੱਕ ਉੱਧਰ ਸਾਹਮਣੇ ਗੇਟ ਆ, ਉੱਧਰੋਂ ਵੀ ਆਪਾਂ ਐਂਟਰੀ ਕਰ ਸਕਦੇ ਹੁੰਦੇ ਹਾਂ। ਅਤੇ ਉੱਧਰ ਛੋਟਾ ਜਿਹਾ ਗੇਟ ਆ ਉੱਧਰੋਂ ਵੀ, ਅਤੇ ਉਹ ਮੇਰੇ ਹਿਸਾਬ ਦੇ ਨਾਲ ਰਸੋਈ ਆ। ਅਤੇ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਸਾਰੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਬਾ ਕਮਾਲ ਮੇਰੇ ਹਿਸਾਬ ਨਾਲ। ਅਗਰ ਤੁਸੀਂ ਦੂਰ ਤੋਂ ਵੀ ਦੇਖੋ ਦੂਰ ਤਾਂ ਬਹੁਤ ਸੋਹਣਾ ਲੱਗਿਆ। ਅਤੇ ਆਪਾਂ ਹੁਣ ਪਿੱਛੋਂ ਥੋੜ੍ਹਾ ਜਿਹਾ ਜਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਬਾ ਕਮਾਲ ਉੱਚਾ ਕਰਕੇ ਪਾਇਆ ਹੋਇਆ ਗੁਰਦੁਆਰਾ ਸਾਹਿਬ। ਅਤੇ ਜੀ ਇੱਕ ਗੱਲ ਹੋਰ ਵੀ, ਅਤੇ ਇਹ ਪਿੰਡ ਵੱਲੋਂ ਹੀ ਬਣਾਇਆ ਗਿਆ, ਇਹ ਇੱਥੇ ਇਤਿਹਾਸਿਕ ਗੁਰਦੁਆਰੇ ਨੇ, ਜਿਵੇਂ ਜ਼ਿਆਦਾਤਰ ਇਤਿਹਾਸਿਕ ਗੁਰਦੁਆਰੇ ਵੀ ਕਈ ਪਿੰਡਾਂ ਵਿੱਚ ਹੈਗੇ ਨੇ, ਪਰ ਇਹ ਇਤਿਹਾਸਿਕ ਗੁਰਦੁਆਰਾ ਨਹੀਂ ਹੈਗਾ। ਅਤੇ ਜਿਹੜੇ ਉੱਪਰ ਟੱਲੀਆਂ ਵਾਂਗੂ ਤੁਹਾਨੂੰ ਸ਼ਾਇਦ ਵੀਡੀਓ ਵਿੱਚ ਖੜਕਦੇ ਸੁਣਦੇ ਹੋਣ, ਤਾਂ ਉਹ ਉੱਪਰ ਛੋਟੇ ਛੋਟੇ ਲੱਗੇ ਹੋਏ ਨੇ ਪੱਤੀਆਂ ਦੀ ਤਰ੍ਹਾਂ, ਹੈ ਨਾ। ਅਤੇ ਉਹ ਆਪਸ ਵਿੱਚ ਵੱਜ ਵੱਜ ਕੇ ਇੱਕ ਆਵਾਜ਼ ਪੈਦਾ ਕਰ ਰਹੇ ਨੇ ਜੋ ਕਿ ਆਪਾਂ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ, ਕਿਉਂਕਿ ਜਿਹੜੀ ਬਾਣੀ ਆ ਬਾਣੀ ਦਾ ਪ੍ਰਕਾਸ਼ ਵੀ ਇੰਨਾ ਹੀ ਆ ਕਿ ਹਰ ਇੱਕ ਚੀਜ਼ ਨੂੰ ਸੋਹਣਾ ਬਣਾ ਦਿੰਦੀ ਆ। ਅਤੇ ਆਹ ਨਿਊਆਂ ਨੇ ਜਿਹੜੀਆਂ, ਹੁਣ ਆਪਾਂ ਇਹਦਾ ਪੁੱਛਣਾ ਪਊਗਾ ਵੀ ਇਹ ਇੱਥੇ ਕੁਛ ਪਾਉਣਾ ਜਾਂ ਇੱਥੋਂ ਜੇ ਕੁਛ ਢਾਇਆ। ਮੇਰੇ ਹਿਸਾਬ ਦੇ ਨਾਲ ਕੁਛ ਨਾ ਕੁਛ ਇੱਥੋਂ ਢਾਇਆ ਹੀ ਹੋਵੇਗਾ, ਕੋਈ ਪੁਰਾਣੀ ਜਗ੍ਹਾ ਹੋਊਗੀ ਕਿਉਂਕਿ ਡਿੱਗਣ ਵਾਲੀ ਹੋਵੇਗੀ ਨਾ। ਅਤੇ ਹੁਣ ਤੁਹਾਨੂੰ ਅਸੀਂ ਗੁਰੂ ਸਾਹਿਬਾਨ ਅਤੇ ਗ੍ਰੰਥੀ ਸਾਹਿਬਾਨ ਵੀ ਆ ਰਹੇ ਨੇ, ਇਹਨਾਂ ਨਾਲ ਵੀ ਮਿਲਵਾਉਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਅਤੇ ਬਾਬਾ ਜੀ ਜਿਹੜੀ ਇੱਧਰ ਆ ਜਗ੍ਹਾ ਇਹ ਢਾਈ ਆ ਹੁਣ ਪੁਰਾਣੀ ਸੀ? ਅੱਛਾ ਜੀ, ਠੀਕ। ਅੱਛਾ ਬਾਬਾ ਜੀ, ਠੀਕ ਆ ਜੀ ਬਾਬੇ ਨੇ। ਅਤੇ ਬਿਲਡਿੰਗ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈ, ਜੇਕਰ ਤੁਸੀਂ ਦੇਖੀ ਜਾਈਏ। ਅਤੇ ਉੱਚਾ ਕਰਕੇ ਪਾਇਆ, ਬਹੁਤ ਵਧੀਆ ਗੱਲ। ਅਗਰ ਕਈ ਵਾਰ ਸੜਕਾਂ ਵੀ ਉੱਚੀਆਂ ਹੋ ਜਾਣ ਤਾਂ ਇੱਥੇ ਪਾਣੀ ਬਿਲਕੁਲ ਨਹੀਂ ਆਵੇਗਾ, ਬਹੁਤ ਜ਼ਿਆਦਾ ਸੋਹਣਾ। ਅਤੇ ਆਪਾਂ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਮੇਨ ਗੇਟ। ਮੈਂ ਬਿਲਡਿੰਗ ਤੋਂ ਬਹੁਤ ਖੁਸ਼ ਹਾਂ ਕਿ ਬਿਲਡਿੰਗ ਹੀ ਬਹੁਤ ਜ਼ਿਆਦਾ ਸੋਹਣੀ ਬਣਾਈ ਗਈ ਆ। ਅਤੇ ਗ੍ਰੰਥੀ ਸਾਹਿਬਾਨ ਹੈਗੇ ਨੇ ਜੀ ਇੱਥੇ? ਅੱਛਾ ਅੱਛਾ ਜੀ, ਠੀਕ ਆ। ਨਾ ਨਾ ਜੀ, ਮੈਂ ਬਸ ਇਹਦਾ ਮਾੜਾ ਮੋਟਾ ਐਂ ਪੁੱਛਣਾ ਸੀ ਵੀ ਤੁਸੀਂ ਕਦੋਂ ਤੋਂ ਸੇਵਾ ਨਿਭਾ ਰਹੇ ਹੋ? ਅੱਛਾ, ਠੀਕ ਆ ਠੀਕ ਆ ਜੀ। ਇਹ ਕਹਿੰਦੇ ਵੀ 2 ਸਾਲ ਹੀ ਹੋਏ ਨੇ ਆਪਾਂ, ਅਤੇ ਤੁਹਾਨੂੰ ਅਸੀਂ ਅੰਦਰ ਨਹੀਂ ਜਾਂਦੇ ਆਪਾਂ, ਅਤੇ ਬਾਹਰੋਂ ਹੀ ਦਿਖਾਵਾਂਗੇ। ਅਤੇ ਜਿੰਨਾ ਵੀ ਹੁਣ ਮੈਂ ਪਰਲੀ ਸਾਈਡ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਅਤੇ ਇੱਧਰ ਸਾਈਡ 'ਤੇ ਹੋ ਕੇ ਆ ਰੋਟੀਆਂ ਸੁੱਕੀਆਂ ਪਈਆਂ ਪਈਆਂ ਨੇ। ਚਲੋ ਇੱਧਰ ਜਨਰੇਟਰ, ਇਸ ਸਾਈਡ ਆਪਾਂ ਅਗਰ ਦੇਖਦੇ ਹਾਂ ਤਾਂ ਜਨਰੇਟਰ ਵੀ ਆ, ਠੀਕ ਹੈ ਨਾ।
ਇਹ ਬਹੁਤ ਵਧੀਆ ਗੱਲ ਆ। ਆਪਾਂ ਪਹਿਲਾਂ ਜਿਹੜਾ ਜਨਰੇਟਰ ਦਿਖਾ ਕੇ ਹਟਿਆ ਉਹ ਛੋਟਾ ਸੀ, ਉਹ ਕਿਸੇ ਨਾਲ ਜੁੜੇ ਨਹੀਂ ਸੀ। ਇਹ ਬਹੁਤ ਵੱਡਾ ਜਨਰੇਟਰ ਜੋ ਕਿ ਸਾਰੀ ਬਿਜਲੀ ਇੱਥੋਂ ਜਾਂਦੀ, ਜਦ ਵੀ ਕਈ ਵਾਰ ਲਾਈਟ ਵਗੈਰਾ ਚਲੀ ਜਾਵੇ। ਅਤੇ ਆਹ ਸਾਰਾ ਕੁਛ ਜਾਣੀ ਕਿ ਇੱਧਰੋਂ ਜਿਹੜੀ ਜਗ੍ਹਾ, ਇਸ ਦੇ ਗੁਰਦੁਆਰਾ ਦੇ ਸਾਹਿਬ ਦੇ ਨਾਲ ਇੱਕ ਘਰ ਵੀ ਲੱਗ ਰਿਹਾ। ਅਤੇ ਇਸ ਸਾਈਡ ਤੋਂ ਤੁਸੀਂ ਅਗਰ ਦੇਖਦੇ ਹੋ ਤਾਂ ਬਹੁਤ ਹੀ ਖੂਬਸੂਰਤ ਬਣਾਇਆ। ਠੀਕ ਹੈ ਜੀ, ਆਪਾਂ ਸਾਹਮਣੇ ਇੱਥੋਂ ਗੁਰਦੁਆਰਾ ਸਾਹਿਬ ਆ ਅਤੇ ਇੱਧਰ ਸਾਹਮਣੇ ਬੱਸ ਸਟੈਂਡ ਆ, ਅਤੇ ਆਪਾਂ ਇੱਥੋਂ ਹੀ ਸਾਰੇ ਪਿੰਡ ਦੀ ਵੀਡੀਓ ਆ ਗਲੀ ਤੋਂ ਹੀ ਸਟਾਰਟ ਕਰੀ, ਅਤੇ ਆਪਾਂ ਬਾਈਕ ਆਪਣੀ ਗੁਰਦੁਆਰਾ ਸਾਹਿਬ 'ਚ ਲਗਾ ਰੱਖੇ। ਅਤੇ ਜੀ ਸਾਹਮਣੇ ਤੁਹਾਨੂੰ ਅਬੀਰ ਜੀ ਖੜ੍ਹੇ ਨੇ ਅਤੇ ਆਪਣੀ ਤੂੜੀ ਤੱਪਾ ਲੈ ਕੇ ਜਾ ਰਹੇ ਨੇ। ਅਤੇ ਇੱਧਰ ਕਾਫੀ ਇਹ ਜਿਹੜੀ ਇੱਥੋਂ ਦੀ ਗਲੀ ਬਣੀ ਹੋਈ ਹੈ, ਇੱਥੋਂ ਵੀ ਜਾਣੀ ਕਿ ਪੁਰਾਣੀਆਂ ਜਿਹੜੀਆਂ ਸਟਰਕਚਰ ਸੀਗਾ ਪੰਜਾਬ ਦਾ, ਜੋ ਪੁਰਾਣਾ ਸਟਰਕਚਰ ਸੀਗਾ ਉਹਦੇ ਮੁਤਾਬਕ ਹੀ ਬਣੀਆਂ ਹੋਈਆਂ ਨੇ। ਇੱਧਰ ਆ ਗਲੀ ਬੰਦ, ਅਤੇ ਯਾਨੀ ਕਿ ਮੇਰਾ ਕਹਿਣ ਦਾ ਮਤਲਬ ਹੈ ਜੀ ਜਿਹੜੇ ਆਪਾਂ ਇੱਟਾਂ ਘਰਾਂ ਵਿੱਚ ਵਰਤਦੇ ਹਾਂ ਉਹੀ 15-20 ਸਾਲ ਪੁਰਾਣੀਆਂ। ਅਤੇ ਹਰ ਇੱਕ ਪਿੰਡ ਦਾ ਹਾਲ ਇੱਕ ਹੀ ਤਰ੍ਹਾਂ ਦਾ ਹੁੰਦਾ, ਤੁਹਾਨੂੰ ਸਭ ਨੂੰ ਪਤਾ ਹੀ ਆ। ਠੀਕ ਆ, ਕੋਈ ਕੋਈ ਪਿੰਡ ਐਡਵਾਂਸ ਹੁੰਦਾ। ਅਤੇ ਇੱਧਰ ਜਿਹੜੀ ਆਪਣੀ ਨਾਲ ਦੀ ਗਲੀ ਆ ਇਹ ਵੀ ਮੇ ਵੀ ਕਲੋਜ਼ ਹੀ ਲੱਗਦੀ ਆ, ਬਟ ਆਪਾਂ ਕਵਰ ਕਰਾਂਗੇ। ਪਹਿਲਾਂ ਆਪਾਂ ਇੱਕ ਪੂਰੀ ਕਵਰਿੰਗ ਹੁੰਦੀ ਆ ਆਪਣੀ, ਉਹ ਕਰੀਏ। ਅਤੇ ਆ ਪੁਰਾਣੇ ਥੋੜ੍ਹੇ ਟੈਪ ਦਾ ਘਰ, ਅਤੇ ਇਹ ਮੇਰੇ ਹਿਸਾਬ ਦੇ ਨਾਲ ਮੇਨ ਗਲੀ ਹੋ ਗਈ ਪਿੰਡ ਦੀ। ਠੀਕ ਆ ਜੀ, ਅਤੇ ਇੱਧਰ ਪੁਰਾਣੇ ਘਰ ਦੀ ਬਿਲਡਿੰਗ ਥੋੜ੍ਹੀ ਜਿਹੀ। ਪਿੰਡਾਂ ਦਾ ਜੋ ਮਾਹੌਲ ਹੁੰਦਾ ਮੇਰੇ ਹਿਸਾਬ ਦੇ ਨਾਲ ਸ਼ਹਿਰਾਂ ਨਾਲੋਂ ਵਧੀਆ ਹੁੰਦਾ। ਬਸ ਪਰੇਸ਼ਾਨੀ ਉਹ ਸ਼ਹਿਰ ਵੈਸੇ ਆਪਦੀ ਜਗ੍ਹਾ 'ਤੇ ਸਹੀ ਹੁੰਦੇ ਨੇ, ਪਰ ਫਿਰ ਵੀ ਪਿੰਡਾਂ ਵਿੱਚ ਜੋ ਸਕੂਨ ਆ ਉਹ ਪਿੰਡਾਂ ਵਿੱਚ ਹੀ ਹੁੰਦਾ। ਅਤੇ ਇੱਥੋਂ ਨਾਲ ਤੋਂ ਹੀ ਜਿਹੜੀ ਗਲੀ ਆ ਇਹ ਅੱਗੇ ਲੰਘ ਰਹੀ ਆ ਟਾਇਲਟਾਂ ਦੀ, ਇੱਥੇ ਸਾਹਮਣੇ ਵੀ ਲਿਖਿਆ ਇੱਥੇ ਦਰਵਾਜ਼ੇ 'ਤੇ ਪੋਸਟਰ ਲਾਉਣ ਵਾਲੇ ਨੂੰ। ਅਤੇ ਇਸ ਸਾਈਡ ਲਿਖਿਆ ਵੀ ਹੋਇਆ ਨਗਰ ਅਤੇ ਗ੍ਰਾਮ ਪੰਚਾਇਤ ਘਨੌਰੀ ਖੁਰਦ ਸਾਲ 2019 ਵਿੱਚ। ਇਹ ਮੇ ਵੀ ਦਰਵਾਜ਼ਾ, ਇੱਧਰ ਨਾਲ ਹੀ ਇੱਕ ਛੋਟਾ ਜਿਹਾ ਸ਼੍ਰੀ ਮਹਾਵੀਰ ਮੰਦਰ ਵੀ ਆ ਅਤੇ ਉੱਪਰ ਕੈਮਰਾ ਵੀ ਲਗਾਇਆ। ਉਹ ਤੋਂ ਬਹੁਤ ਵਧੀਆ ਗੱਲ ਆ ਇਹ, ਕਿਉਂਕਿ ਕਈ ਵਾਰ ਕੋਈ ਗੱਲਬਾਤ ਹੋਵੇ, ਨਹੀਂ ਸੋਰੀ ਕੈਮਰਾ ਨਹੀਂ ਹੈਗਾ ਇਹ, ਉਹ ਬਲਬ ਲਗਾਉਣ ਦੀ ਖਾਤਰ ਆ। ਅਤੇ ਇੱਧਰ ਲਿਖਿਆ ਇੱਥੇ ਦਰਵਾਜ਼ੇ 'ਤੇ ਪੋਸਟ ਲਾਉਣ ਵਾਲੇ ਤੋਂ 1000 ਰੁਪਏ ਮੌਕੇ 'ਤੇ ਵਸੂਲ ਲੈ ਕੇ ਜਾਣਗੇ, ਕਿਉਂਕਿ ਵਧੀਆ ਗੱਲ ਆ, ਕਿਉਂਕਿ ਇਹਦੀ ਜਿਹੜੀ ਖੂਬਸੂਰਤੀ ਆ ਨਹੀਂ ਫਿਰ ਉਹ ਚਲੀ ਜਾਂਦੀ ਆ ਨਾ। ਆਪਾਂ ਨੂੰ ਗੁਰਦੁਆਰਿਆਂ 'ਤੇ ਲਗਾਉਣਾ ਚਾਹੀਦਾ, ਨਾ ਮੰਦਰਾਂ 'ਤੇ, ਨਾ ਮਸੀਤਾਂ 'ਤੇ। ਆ ਦਰਵਾਜ਼ਾ ਹੀ ਆ ਨਾ ਜੀ ਪਿੰਡ ਦਾ, ਇਹ ਕਿੰਨੇ ਦਰਵਾਜ਼ੇ ਨੇ ਵੈਸੇ ਆਪਣੇ ਪਿੰਡ ਦੇ? ਇੱਕੋ ਹੀ ਆ। ਠੀਕ ਆ ਜੀ, ਅਤੇ ਜੀ ਹੁਣ ਆਪਾਂ ਇੱਥੋਂ ਹੀ ਵਾਰ ਵਾਰ ਇੱਥੇ ਆਵਾਂਗੇ, ਕਿਉਂਕਿ ਹੁਣ ਆਪਾਂ ਸਾਰੀਆਂ ਗਲੀਆਂ ਕਵਰ ਕਰਾਂਗੇ। ਕੋਈ ਪਿੰਡ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਹੁੰਦਾ ਕਈ ਵਾਰ ਕੁੱਤੇ ਕੁਛ ਨਹੀਂ ਕਹਿੰਦੇ, ਬਸ ਠੀਕ ਉਹ ਤਾਂ ਚੱਲ ਠੀਕ ਆ। ਹਾਂ ਇਹ ਹੁੰਦਾ ਕਈ ਵਾਰ ਪੁੱਛ ਲਈਏ ਤਾਂ ਬਾਹਲੀ ਵਧੀਆ ਗੱਲ ਹੁੰਦੀ ਆ। ਠੀਕ ਹੈ, ਚਲੋ ਜੀ ਆਪਾਂ ਹੁਣ ਆਪਣਾ ਬਲੌਗ ਸਟਾਰਟ ਕਰਦੇ ਹਾਂ। ਹਾਂ ਇਹ ਤਾਂ ਭੌਂਕਦੇ ਨੇ, ਆਪਾਂ ਸੈੱਟ ਜੇ ਕਰ ਲਾਂਗੇ। ਅਤੇ ਕੁੱਤੇ ਪਹਿਲਾਂ ਹੀ ਭੌਂਕਣ ਲੱਗ ਜਾਂਦੇ ਨੇ, ਕਿਉਂਕਿ ਹਰੇਕ ਪਿੰਡ ਦੇ ਵਿੱਚ, ਕਿਉਂਕਿ ਇਹਨਾਂ ਨੂੰ ਲੋਕ ਰੋਟੀਆਂ ਪਾਉਂਦੇ ਨੇ ਹੈ ਨਾ, ਤਾਂ ਇਹਨਾਂ ਨੇ ਭੌਂਕਣਾ ਹੀ ਹੁੰਦਾ। ਠੀਕ ਹੈ ਨਾ, ਕਿਉਂ ਠੀਕ ਆ ਜੀ। ਅਤੇ ਆਪਾਂ ਸਾਈਡ ਥਾਈਂ ਹੀ ਜਾਵਾਂਗੇ, ਤਾਂ ਆਪਾਂ ਇੱਥੋਂ ਜਿਹੜੀ ਆਹ ਸਾਹਮਣੇ ਵਾਲੀ ਗਲੀ ਆਪਾਂ ਉੱਪਰ ਦੀ ਕਵਰ ਕਰ ਲਵਾਂਗੇ, ਕਿਉਂਕਿ ਇੱਧਰ ਕੁੱਤੇ ਜ਼ਿਆਦਾ ਲੱਗਦੇ ਨੇ। ਠੀਕ ਹੈ ਜੀ, ਅਤੇ ਕੁੱਤਿਆਂ ਤੋਂ ਆਪਾਂ ਨੂੰ ਡਰ ਲੱਗਦਾ, ਟੀਕਿਆਂ ਨੂੰ ਡਰ ਲੱਗਦਾ ਉਸ ਵਿੱਚ। ਇਸ ਸਾਈਡ ਵਾਲੀ ਗਲੀ ਕਵਰ ਕਰਾਂਗੇ,
ਜਿਹੜੀ ਆਹ ਗਲੀ ਆ ਨਾ ਇਹ ਹੈਗੀ ਆ ਇੱਟਾਂ ਦੀ ਬਣੀ ਹੋਈ। ਯਾਨੀ ਕਿ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਹੁੰਦਾ ਹਰ ਇੱਕ ਬਲੋਗ ਦੇ ਵਿੱਚ ਕਿ ਇਹ ਤੁਹਾਡੀਆਂ ਯਾਦਾਂ ਨੇ, ਠੀਕ ਹੈ ਨਾ। ਜਾਂ ਤੁਸੀਂ 15-20 ਸਾਲਾਂ ਦੇ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ, ਜਾਂ ਆਪਣਾ ਕਈ ਵਾਰ ਕੋਈ ਬਾਹਰ ਚਲਾ ਜਾਂਦਾ ਤਦ ਇਨਸਾਨ ਆ ਜਿਹੜਾ ਉਹ ਚੀਜ਼ਾਂ ਨੂੰ ਯਾਦ ਕਰਦਾ, ਮਿਸ ਕਰਦਾ, ਠੀਕ ਹੈ। ਅਤੇ ਮੈਂ ਉਹੀ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜਿੰਨਾ ਵੀ ਹੋ ਸਕੇ ਤਾਂ ਮੈਂ ਜ਼ਰੂਰ ਕਰਾਂਗਾ। ਅਤੇ ਹੁਣ ਆਹ ਸਾਈਡ ਨੂੰ ਮੁੜ ਜਾਂਗੇ ਭਾਅ ਜੀ, ਸਾਹਮਣੇ ਵੀ ਸਾਹਮਣੇ ਤਾਂ ਗਲੀ ਬੰਦ ਹੈ ਨਾ ਭਰਾ ਜੀ, ਲੰਘਦੀ ਹੈ, ਠੀਕ ਹੈ ਠੀਕ ਆ। ਅਤੇ ਆਪਾਂ ਪਹਿਲਾਂ ਆਹ ਗਲੀ ਕਵਰ ਕਰ ਲੈਣਾ, ਫਿਰ ਅਸੀਂ ਮੁੜ ਕੇ ਆਪਾਂ ਆਹ ਕਰ ਲਾਂਗੇ। ਅਤੇ ਇੱਥੇ ਪਹਿਲੇ ਵਿੱਚ ਆਪਾਂ ਨੂੰ ਵੀ ਕੁੱਤੇ ਮਿਲੇ ਸੀਗੇ, ਅਤੇ ਆਹ ਪਿੰਡ ਦੇ ਵਿੱਚ ਵੀ ਇੱਥੇ ਹੁਣ ਜ਼ਿਆਦਾ ਕੁੱਤੇ ਨੇ, ਪਤਾ ਨਹੀਂ ਹੁੰਦਾ ਕਈ ਵਾਰ ਵੱਢ ਲੈਣੇ, ਡਰ ਟੀਕਿਆਂ ਤੋਂ ਲੱਗਦਾ, ਮਾਂ ਦਾ ਪੁੱਤ ਇੱਕ ਹੋਰ ਫਿਰਦਾ। ਅਤੇ ਆਪਾਂ ਇੱਥੋਂ ਹੀ ਵਾਪਸ ਮੁੜਦੇ ਹਾਂ ਕਿਉਂਕਿ ਉਹ ਗਲੀ ਆਪਾਂ ਅਲੱਗ ਤੋਂ ਕਵਰ ਕਰਾਂਗੇ। ਓਕੇ ਜੀ, ਆਹ ਗਲੀ ਦੀ ਬਣਾਵਾਂ ਜੋ ਕਿ ਨਾਲ ਤੋਂ ਆਪਾਂ ਨੂੰ ਅਪੋਜਿਟ ਸੀਗਾ ਦਰਵਾਜ਼ੇ ਦੇ, ਇਹ ਸਾਹਮਣੇ ਹੀ ਆ ਰਹੀ ਹੈ ਗਲੀ। ਅਤੇ ਸਾਹਮਣੇ ਤੁਹਾਨੂੰ ਇੱਕ ਰੇੜਾ ਖੜਾ ਦਿਖੇਗਾ ਅਤੇ ਨਾਲ ਹੀ ਮੱਝਾਂ ਬਣੇ, ਉਹ ਇਸ ਤਰ੍ਹਾਂ ਲੱਗ ਰਹੀ ਜਿਵੇਂ ਬੰਦ ਹੁੰਦੀ ਹੈ। ਤਾਂ ਉਹ ਵੀਰ ਜੀ ਨੇ ਕਿਹਾ, ਕਹਿੰਦਾ ਵੀ ਬੰਦ ਬੁੰਦ ਕੁਛ ਨਹੀਂ ਹੁੰਦਾ ਵੀ, ਪਰ ਇਹ ਲੰਘਦੀ ਆ ਗਲੀਆਂ। ਅਤੇ ਉੱਧਰ ਵੀ ਕਾਲੂ ਆ, ਅਤੇ ਆਪਾਂ ਨੂੰ ਆਹ ਚੀਜ਼ਾਂ ਇਸ ਤਰ੍ਹਾਂ ਕਰ ਲੈਣੀਆਂ ਚਾਹੀਦੀਆਂ ਨੇ ਕਿਉਂਕਿ ਕਈ ਵਾਰ ਕੁੱਤਾ ਕੁੱਤਾ ਪਿੱਛੇ ਪੈ ਜਾਂਦਾ। ਅਤੇ ਹੁਣ ਜੀ ਆਪਾਂ ਜਾ ਰਹੇ ਹਾਂ ਸਾਹਮਣੇ ਕੁੱਤਾ, ਵੀ ਕੁੱਤਿਆਂ ਤੋਂ ਬਹੁਤ ਡਰ ਲੱਗਦਾ ਯਾਰ। ਅਤੇ ਇੱਧਰ ਇੱਕ ਬੱਚਾ ਸਾਹਮਣੇ ਤੁਹਾਨੂੰ ਆਉਂਦਾ ਦਿਖਾਈ ਦੇਵੇਗਾ, ਅਤੇ ਖਾਸੇ ਘੋੜਾ ਮੋੜਾ ਵਾਲੀ ਗਲੀ ਆ ਇਹ, ਅਕਸਰ ਇਹ ਪਿੰਡਾਂ ਦੇ ਵਿੱਚ ਗਲੀਆਂ ਹੁੰਦੀਆਂ ਹੀ ਨੇ। ਅਤੇ ਇਹ ਜਿਹੜੀ ਆ ਗਾਹਾਂ ਗਲੀ ਆ ਇਹ ਨਿਕਲ ਜਾਂਦੀ ਆ ਸੜਕ 'ਤੇ, ਠੀਕ ਆ ਜੀ। ਅਤੇ ਇਸ ਸਾਈਡ ਆ ਇਹ ਗਲੀ ਆਪਾਂ ਦੇਖਦੇ ਹਾਂ, ਅਤੇ ਇਸ ਸਾਈਡ ਆ ਜੋ ਇਹ ਗਲੀ ਵੀ ਪਰਲੀ ਸਾਈਡ ਨਿਕਲਦੀ ਆ। ਚਲੋ ਤੁਹਾਨੂੰ ਅਸੀਂ ਇਹ ਵੀ ਦਿਖਾ ਦਿੰਦੇ ਹਾਂ, ਅਤੇ ਹਾਂ ਵੀ ਦੂਸਰੀ ਲੋਟ ਹੀ ਬਣੀ ਹੋਈ ਆ, ਯਾਨੀ ਕਿ ਆਪਣੀ ਦੂਸਰੇ ਇੱਟਾਂ ਦੀ। ਹਾਂ ਬਾਈਆਂ ਦੇ ਕਿਵੇਂ ਲਾਏ ਹੋਏ, ਸ਼ਾਇਦ ਅੰਦਰ ਕੁਛ ਹੋ ਗਿਆ ਨਾ। ਚਲੋ ਅਤੇ ਹੁਣ ਆਪਾਂ ਇੱਥੋਂ ਵਾਪਸ ਆਉਂਦੇ ਹਾਂ ਕਿਉਂਕਿ ਉਹ ਗਲੀ ਆਪਾਂ ਪਿਕਅਪ ਕਰਾਂਗੇ। ਸੀਟ ਵੀ ਤੁਹਾਨੂੰ ਦਿਖਾ ਰਹੇ ਹਾਂ ਥੋੜ੍ਹੀ ਜੀ, ਜਾਣੀ ਕਿ ਕਾਕੂ ਖਾਸ ਆ ਇੱਥੇ, ਐਂ ਲੱਗਦੀ ਆ ਵੀ ਜਿਵੇਂ ਬੰਦ ਹੀ ਹੋਣੀ ਆ। ਅਤੇ ਇਹ ਵੀ ਇੱਟਾਂ ਦੀ ਆ, ਪਰ ਉੱਪਰ ਇਹਦੇ ਮੈਂ ਥੋੜ੍ਹਾ ਥੋੜ੍ਹਾ ਘੋਲੂਆ ਕਰਕੇ ਪਾਇਆ ਹੁੰਦਾ। ਅਤੇ ਸਾਹਮਣੇ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ ਹੋਵੇਗਾ, ਇਹ ਗੁਰਦੁਆਰੇ ਦੇ ਇੱਕ ਸਾਈਡ ਨੂੰ ਵੀ ਰੀਪ੍ਰਜੈਂਟ ਕਰਦੀ ਆ, ਠੀਕ ਆ ਜੀ। ਆਹ ਦਰਖਤ ਨੀਚੇ ਨੂੰ ਮੁੜਿਆ ਹੋਇਆ ਜਿਵੇਂ ਕਿ ਵੈਲਕਮ ਦਾ ਬਣਿਆ ਹੁੰਦਾ। ਅਤੇ ਇਹ ਗਲੀ ਮੇਰੇ ਹਿਸਾਬ ਦੇ ਨਾਲ ਲੰਘਦੀ ਤਾਂ ਹੈ, ਚਲੋ ਆਪਾਂ ਟਰਾਈ ਕਰਕੇ ਦੇਖਦੇ ਹਾਂ। ਅਤੇ ਲੰਘ ਹੀ ਗਈ, ਹਜੇ ਤੱਕ ਤਾਂ ਦਿਖ ਰਿਹਾ ਵੀ ਲੰਘ। ਅਤੇ ਇੱਧਰ ਘਰ ਆ, ਅਤੇ ਆਹ ਨਿਕਲ ਚੁੱਕਿਆ ਆਪਾਂ ਗਲੀ।
ਇਹ ਮੇਰੇ ਹਿਸਾਬ ਦੇ ਨਾਲ ਜਿਹੜੀ ਆਹ ਗਲੀ ਆ ਇਹ ਕਿਹਦਾ ਆਪਣਾ ਇਹ ਜਗ੍ਹਾ ਹੋ ਗਿਆ, ਪਰ ਕਿਉਂਕਿ ਇੱਥੇ ਇਹ ਲੱਗ ਰਿਹਾ ਨਾ ਜਿਹੜੀ ਆਹ ਕੁੰਡਨ ਹੈ ਮਾੜੇ ਹੋਏ ਨੇ ਥੋੜ੍ਹੇ ਜਿਹੇ ਕੁੰਡੇ ਜਿਹੇ, ਅਤੇ ਇਹ ਹਿਸਾਬ ਦਾ ਗੇਟ ਵੀ ਹੋਇਆ ਅੰਦਰ ਨੂੰ ਗਲੀ ਆ ਰਹੀ ਆ ਤੁਹਾਨੂੰ ਅਸੀਂ ਇਹ ਦੇਖੀ ਇਹਦੇ ਵਿੱਚ ਵੀ ਇੱਕ ਦੋ ਹੀ ਘਰ ਨੇ ਆਹ ਗਲੀ 'ਚ ਆਪਾਂ ਆ ਚੁੱਕੇ ਹਾਂ ਅਤੇ ਉਹ ਗਲੀ ਵੀ ਆਪਣੇ ਕਵਰ ਕਰ ਆਪਾਂ ਗਲੀ ਸਟਾਰਟ ਕਰ ਰਹੇ ਹਾਂ ਵੱਡੀ ਸਾਰੀ ਗਲੀ ਇਹ ਆਪਾਂ ਫਰਨੀ ਤੋਂ ਸਟਾਰਟ ਕਰ ਰਹੇ ਹਾਂ ਸਾਹਮਣੇ ਤੁਹਾਨੂੰ ਇੱਕ ਸਕੂਲੀ ਬੈਂਡ ਖੜ੍ਹੀ ਦਿਖ ਰਹੀ ਹੋਵੇ ਜੀ ਅਤੇ ਇੱਧਰ ਕੋਈ ਜਗ੍ਹਾ ਜਿਹਦਾ ਕਿ ਆਪਾਂ ਨੂੰ ਬਿਲਕੁਲ ਵੀ ਨਹੀਂ ਪਤਾ ਬੀਬੀ ਜੀ ਆਪਾਂ ਨੂੰ ਦੇਖ ਰਹੀ ਆ ਕੌਣ ਹੋਇਆ ਹੁੰਦਾ ਹੀ ਆ ਕਿਉਂਕਿ ਹੋਣਾ ਵੀ ਜ਼ਰੂਰੀ ਆ ਠੀਕ ਹੈ ਨਾ ਅਤੇ ਕਿਹੜਾ ਮੁੰਡਾ ਕਿੰਨਾ ਦਾ ਹੋਇਆ ਹੈ ਇਹ ਕਾਫੀ ਚੋਟ ਜਗ੍ਹਾ ਅਤੇ ਪਿੰਡ ਵੀ ਠੀਕ ਆ ਬਹੁਤ ਵਧੀਆ ਵੀ ਲੱਗਿਆ ਸੁਭਾਅ ਠੀਕ ਲੱਗੇ ਲੋਕਾਂ ਦਾ ਆਹ ਹੈਗੀ ਆ ਹਿਮਾਲਿਆ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਘਨੌਰੀ ਕਲਾਸ ਸੰਗਰੂਰ ਹਾਂਜੀ ਭੈਣ ਹਾਂਜੀ ਜਿਹੜਾ ਇਹ ਪਿੰਡ ਆ ਨਾ ਇਹ ਸੰਗਰੂਰ ਜ਼ਿਲ੍ਹੇ ਵਿੱਚ ਹੀ ਪੈਂਦਾ ਇੱਧਰ ਕਿਸੇ ਦਾ ਆਪਦੀ ਗਲੀ ਅਤੇ ਬਣਦਾ ਅਤੇ ਆਪਾਂ ਅੱਧੀ ਕੁ ਗਲੀ ਆ ਲੰਘ ਕੇ ਆਉਣੇ ਹਾਂ ਤਾਂ ਤੁਹਾਨੂੰ ਸਾਹਮਣੇ ਹੀ ਇੱਕ ਪੱਕੀ ਆ ਜਿਹੜੀ ਗਲੀ ਦੂਸਰੋ ਟਾਇਰ ਇੱਟਾਂ ਦੀ ਅਤੇ ਉਹ ਸਟਾਰਟ ਹੋ ਗਿਆ ਅਤੇ ਆਹ ਬੱਚੇ ਸਕੂਲ ਦੀ ਨੇ ਜੋ ਪੜ੍ਹ ਕੇ ਆਏ ਨੇ ਅਤੇ ਆਹ ਜਿਹੜੀ ਆਹ ਗਲੀ ਬਣੀ ਹੋਈ ਆ ਇਹ ਬਣੀ ਹੋਈ ਆ ਟਾਇਲ ਇੱਟਾਂ ਦੀ ਅਤੇ ਜਿਹੜੀ ਆਪਾਂ ਦੂਸਰੀ ਆਏ ਹਾਂ ਉਹ ਦੂਸਰੀ ਰੋਡ ਬਣੀ ਆ ਇੱਥੋਂ ਇਹ ਵੀ ਇੱਕ ਜਿਹੜੀ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਵਾਲੀ ਗਲੀ ਸੀ ਉਸ ਤਰ੍ਹਾਂ ਦੀ ਹੀ ਮੇਨ ਗਲੀ ਆ ਠੀਕ ਆ ਜੀ ਆਹ ਮੁੰਡਾ ਸ਼ਾਇਦ ਪਾਣੀ ਮੱਝਾਂ ਨੂੰ ਹੀ ਪਿਆਉਣ ਜਾ ਰਿਹਾ ਲੈ ਮੈਨੂੰ ਐਂ ਲੱਗਿਆ ਵੀ ਠੰਡ ਆ ਵੀ ਨਹਾਉਣਾ ਫਾਇਦੇ ਚਲੋ ਜੀ ਮਜ਼ਾਕ ਸੀ ਤਾਂ ਆਪਣਾ ਅਤੇ ਆਪਾਂ ਆਹ ਗਲੀ ਪੂਰੀ ਸ਼ਰਕ ਕਰ ਲਈ ਅਤੇ ਅਤੇ ਕੁੱਤਿਆਂ ਦਾ ਪਤਾ ਨਹੀਂ ਹੁੰਦਾ ਹੁੰਦਾ ਫੜ ਫੁੜ ਲੈਂਦੇ ਹੁੰਦੇ ਨੇ ਭੌਂਕਦੇ ਬਹੁਤ ਹੁੰਦੇ ਨੇ ਜੇ ਹੁਣ ਆਹ ਇਹਨੇ ਭੌਂਕਣਾ ਗਿਆ ਅਤੇ ਸਾਹਮਣੇ ਪਿਆ ਕਾਲੂ ਅਤੇ ਭੂਰੂ ਮੈਂ ਇੱਕ ਚੀਜ਼ ਸਿੱਖੀ ਆ ਹਮੇਸ਼ਾ ਹੀ ਕੁੱਤਿਆਂ ਦੇ ਲਵੇ ਦੀ ਚੁੱਪ ਕਰਕੇ ਲੰਘੋ ਉਹ ਤੁਹਾਨੂੰ ਭੌਂਕਣਗੇ ਜੀ ਨਹੀਂ ਤਾਂ ਤੁਹਾਨੂੰ ਪਤਾ ਪਿੰਡ ਦੇ ਹਰ ਨੁੱਕੜ 'ਤੇ ਕੁੱਤਾ ਹੁੰਦਾ ਹੀ ਆ ਜਿਹੜੀ ਆ ਤੁਹਾਨੂੰ ਸਾਹਮਣੇ ਗਲੀ ਦਿਖ ਰਹੀ ਹੈ ਇਹ ਨਿਕਲਦੀ ਆ ਰੋਡ 'ਤੇ ਫਰਨੀ 'ਤੇ ਇਹਦੇ ਵਿੱਚ ਇੱਕ ਦੋ ਘਰ ਨੇ ਤੁਹਾਨੂੰ ਇੱਥੋਂ ਹੀ ਦਿਖ ਰਹੇ ਹੋਣਗੇ ਦੋ ਇੱਧਰ ਨੇ ਠੀਕ ਆ ਜੀ ਅਤੇ ਜੋ ਕਿ ਬਣਨ ਵਾਲੀ ਆ ਜੋ ਕਿ ਖਰਾਬ ਹੋਵੇਗੀ ਗਲੀ ਅਤੇ ਸਾਹਮਣੇ ਇੱਕ ਕਾਲੂ ਚਿੱਟਾ ਕੁੱਤਾ ਵੀ ਬੈਠਾ ਅਤੇ ਆਹ ਦੇਖੋ ਅੱਗੇ ਪੁਰਾਣੇ ਘਰਾਂ 'ਤੇ ਨਾ ਇਸ ਤਰ੍ਹਾਂ ਦੀ ਯਾਨੀ ਕਿ ਡਿਜ਼ਾਇਨ ਵਗੈਰਾ ਹੁੰਦਾ ਸੀ ਹੈ ਨਾ ਮੈਂ ਸ਼ਾਇਦ ਮੇਰੇ ਹਿਸਾਬ ਦੇ ਨਾਲ ਛੇਵੇਂ ਪਾਸੇ ਜਾਂ ਦਸਵੇਂ ਪਾਸੇ ਹੀ ਦਿਖਾਇਆ ਹੁਣ ਠੀਕ ਹੈ ਜੀ ਅਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਜਿਹੜਾ ਆਪਾਂ ਇੱਥੇ ਆ ਗਏ ਇੱਥੇ ਵੀ ਆਪਾਂ ਤੁਹਾਨੂੰ ਦੱਸੀਏ ਅਤੇ ਸਾਹਮਣੇ ਜਿਹੜੀ ਆ ਰੋਡ ਆ ਗਿਆ ਫਿਰਨੀ ਆ ਗਈ ਠੀਕ ਆ ਜੀ ਅਤੇ ਜਿੱਥੋਂ ਆਪਾਂ ਨੇ ਪਹਿਲਾਂ ਤੁਹਾਨੂੰ ਫਿਰਨੀ ਸਾਰੀ ਦਿਖਾਈ ਹੋਈ ਆ ਅਤੇ ਹੁਣ ਤੁਹਾਨੂੰ ਅਸੀਂ ਇੱਥੋਂ ਆਪਾਂ ਵਾਪਸ ਹੋ ਜਾਂਦੇ ਹਾਂ ਹੋਰ ਗਲੀਆਂ ਦੇ ਮੈਂ ਕਿਹਾ ਸੀਗਾ ਵੀ ਇੱਕ ਭੀੜੀ ਜਿਹੀ ਗਲੀ ਹੈ ਉਹ ਆ ਸੀ
ਅਤੇ ਇਹਦੇ ਵਿੱਚ ਆਪਾਂ ਦੂਜੇ ਪਾਸੇ ਕਵਰ ਕਰ ਲਾਂ, ਕਿਉਂਕਿ ਇੱਧਰ ਸ਼ਾਇਦ ਕੁੱਤੇ ਨੂੰ ਇਹ ਲੱਗਿਆ ਹੋਵੇ ਮੇਰੇ ਜਵਾਕਾਂ ਨੂੰ ਫੇਰਨ ਆਇਆ। ਠੀਕ ਹੈ ਜੀ, ਓਕੇ। ਹੁਣ ਜਾਂ ਆਹ ਵਾਲੀ ਗੱਲ, ਕਿਸੇ ਵੀ ਪਿੰਡ ਦੇ ਵਿੱਚ ਅਜਿਹੇ ਕੁੱਤੇ ਨਹੀਂ ਮੈਂ ਦੇਖੇ, ਬੜੇ ਢੀਠ ਕੁੱਤੇ ਨੇ ਯਾਰ, ਇਹ ਸਾਲਣ ਜਾਣ ਹੀ ਨਹੀਂ ਦਿੱਤਾ ਹੈਗਾ। ਇੱਕ ਵੀਰ ਨੂੰ ਕਿਹਾ ਮੈਂ ਯਾਰ ਡੰਡਾ ਡੰਡਾ ਹੋਊਗਾ, ਉਹ ਕਹਿੰਦਾ ਆਪਣੇ ਕੋਲ ਤਾਂ ਡੰਡਾ ਹੈ। ਚਲੋ ਠੀਕ ਹੈ ਜੀ, ਕੋਈ ਬਾਤ ਨਹੀਂ, ਆਪਾਂ ਉੱਪਰ ਦੀ ਕੋਈ ਹੋਰ ਜਗ੍ਹਾ ਦੇ ਵਿੱਚ ਦੀ ਜਾ ਕੇ ਉਹ ਗਲੀਆਂ ਦੀ ਵੀਡੀਓ ਬਣਾਵਾਂਗੇ, ਜ਼ਰੂਰ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਅਤੇ ਇੱਕ ਆਹ ਗਲੀ ਜਾ ਰਹੀ ਆ, ਆਹ ਤਾਂ ਹੁਣ ਜਾਣੀ ਕਿ ਆਪਾਂ ਸੜਕ 'ਤੇ ਚੜ੍ਹ ਜਾਵਾਂਗੇ, ਅਤੇ ਇੱਕ ਆਹ ਗਲੀ ਆ ਜੋ ਕਿ ਟਾਇਲ ਇੱਟਾਂ ਦੀ ਬਣੀ ਹੋਈ ਆ। ਸੁੰਨਸਾਨ ਗਲੀ ਪਈ ਹੈ, ਕੋਈ ਆਉਂਦਾ ਜਾਂਦਾ ਨਹੀਂ ਦਿਖਦਾ, ਸਿਰਫ ਚਿੜੀਆਂ ਦੀ ਚਲ ਚਲਾਹਟ ਆ ਜਾਂ ਕੁੱਤਿਆਂ ਦਾ ਭੌਂਕਣਾ। ਅਤੇ ਹੁਣ ਬਾਈ ਇੱਕ ਬਾਹਰ ਆਇਆ ਦਿਖ ਰਿਹਾ, ਇਹ ਪਿੰਡ ਵਿੱਚ ਮੁਸ਼ਕਲ ਆਈ ਆ। ਮੁਸ਼ਕਲ ਇਹ ਆਈ ਆ ਕਿ ਇੱਥੋਂ ਦੇ ਜਿਹੜੇ ਕੁੱਤੇ ਨੇ, ਕੁੱਤੇ ਨਹੀਂ ਵੀਡੀਓ ਬਣਾਉਂਦੇ, ਇਹ ਪਤਾ ਨਹੀਂ ਕੀ ਚੱਕਰ ਆ। ਮੈਂ ਤੁਹਾਨੂੰ ਦਿਖਾ ਕੇ ਹਟਿਆ ਵੀ ਦੋ ਗਲੀਆਂ ਨੇ ਜਿਹੜੀਆਂ, ਉਹ ਮੈਂ ਇੱਦਾਂ ਹੀ ਵਾਪਸ ਮੁੜਿਆ। ਹੋਰ ਕਿਸੇ ਪਿੰਡ ਦੇ ਵਿੱਚ ਇੱਦਾਂ ਦੀ ਕੋਈ ਗੱਲਬਾਤ ਨਹੀਂ। ਅਤੇ ਜਿਹੜੀ ਇੱਕ ਸਾਈਡ ਥਾਈ ਆ, ਆਹ ਗਲੀ ਰੋਡ 'ਤੇ ਵੱਜ ਜਾਂਦੀ ਆ, ਠੀਕ ਆ। ਅਤੇ ਆਹ ਵਾਲਾ ਜਿਹੜਾ ਇਹਦੇ ਆਪਾਂ ਫਿਰਨੀ ਪਹਿਲਾਂ ਕੱਢ ਕੇ ਆਏ ਹਾਂ, ਉੱਥੇ ਹੀ ਜਾਂਦੀ ਆ। ਚਲੋ ਹੁਣ ਜਿਹੜੇ ਘਰ ਰਹੇ ਤੁਹਾਨੂੰ ਅਸੀਂ ਕਵਰ ਦਿਖਾਉਣਾ। ਹਜੇ ਜਦ ਜ਼ਿਆਦਾ ਗਰਮੀਆਂ ਹੋ ਗਈਆਂ ਤਾਂ ਮੇਰੇ ਹਿਸਾਬ ਦੇ ਨਾਲ ਬਾਏ ਵਾਕ ਔਖਾ ਹੋਵੇ, ਪਰ ਆਪਾਂ ਕਰਾਂਗੇ, ਕਿਉਂਕਿ ਆਪਾਂ ਨੇ ਨਿਸ਼ਚੇ ਹੀ ਵਾਕ ਕਰਨਾ ਕਰਿਆ ਹੋਇਆ ਕਿ ਹਾਂ ਵੀ ਜੋ ਵੀ ਪਿੰਡ ਆ ਵਾਕ ਕਰਕੇ ਤੈਅ ਕੀਤਾ ਜਾਵੇ। ਕਿਉਂਕਿ ਅਗਰ ਆਪਾਂ ਬਾਈਕ ਲੈ ਕੇ ਜਾਂਦੇ ਹਾਂ ਨਾ, ਅਤੇ ਇੱਕ ਤਾਂ ਜਿਹੜੀ ਬਾਈਕ ਆ ਉਹ ਪਲਸਰ ਆ, ਅਤੇ ਉਹ ਮੁੜਦੀ ਕਰਦੀ ਔਖੀ ਆ, ਅਤੇ ਦੂਜਾ ਨੰਬਰ ਖੜਕਾ ਜ਼ਿਆਦਾ ਹੁੰਦਾ ਹੈ ਨਾ। ਉਹ ਫਿਰ ਆਪਾਂ ਸਿਰਫ ਨਾ ਤੁਹਾਨੂੰ ਘੁੰਮ ਕੇ ਹੀ ਦਿਖਾ ਦਿੰਦੇ ਹਾਂ, ਅਤੇ ਉੱਪਰ ਉੱਪਰ ਦੀ ਜਦ ਫਿਰਨੀਆਂ ਫਿਰਨੀਆਂ ਆਪਾਂ ਬਾਈਕ 'ਤੇ ਦਿਖਾਉਂਦੇ ਹਾਂ। ਜਿਹੜੇ ਪਿੰਡ ਦੀਆਂ ਤੁਹਾਡੀਆਂ ਯਾਦਾਂ ਨੇ, ਗਲੀਆਂ ਨੇ, ਇਹ ਤੁਹਾਨੂੰ ਅਸੀਂ ਤੁਰ ਕੇ ਦਿਖਾਉਂਦੇ ਹਾਂ। ਠੀਕ ਆ, ਮੁਸ਼ਕਲ ਆ ਕੰਮ, ਬਲ ਜੱਟਾ ਕਰਾਂਗੇ। ਠੀਕ ਆ, ਆਹ ਆਟਾ ਚੱਕਿਆ ਤੁਹਾਨੂੰ ਖੜਕਾ ਕਿਵੇਂ ਰਿਹਾ ਹੋਵੇਗਾ। ਅਤੇ ਆਹ ਆਪਾਂ ਗਲੀ ਪਹਿਲਾਂ ਕਵਰ ਕਰ ਚੁੱਕੇ ਹਾਂ, ਇਹ ਤੁਹਾਨੂੰ ਪਤਾ ਹੀ ਆ ਵੀ ਆਪਾਂ ਇੱਥੇ ਨਿਕਲ ਆਏ ਸੀ। ਅਤੇ ਕਈ ਅਤੇ ਇੱਧਰੋਂ ਜਿਹੜੀ ਸਾਈਡ ਆ ਇਹ ਆਪਾਂ ਸੜਕ 'ਤੇ ਜਾਂਦੀ ਆ, ਠੀਕ ਹੈ ਨਾ। ਅਤੇ ਜਿਹੜੀ ਆਹ ਵਾਲੀ ਆ, ਇਹ ਵਾਲੀ ਆਪਾਂ ਹੁਣ ਜਾ ਨਹੀਂ ਵੀ ਆਪਣੇ ਕਰੀ ਆ ਕਿ ਨਾ, ਆਪਾਂ ਇੱਕ ਵਾਰ ਦੇਖ ਲੈਂਦੇ ਹਾਂ, ਬਾਅਦ ਦੇ ਵਿੱਚ ਕਟਿੰਗ ਹੋ ਜਾਂਦੀ ਆ। ਓਕੇ, ਇੱਕ ਤਾਂ ਯਾਦਾਸ਼ਤ ਬੜੀ ਤਕੜੀ ਆਪਣੀ, ਹੋਰ ਯਾਰ ਨਹੀਂ, ਇਹ ਗਲੀ ਆਪਾਂ ਕਵਰ ਨਹੀਂ ਕਰੀ, ਕਿਉਂਕਿ ਇਹ ਆ ਚੱਟੇ ਉਹ ਤੋਂ ਪਤਾ ਲੱਗ ਰਿਹਾ ਗਲੀ ਵਾਲੇ ਤੋਂ ਵੀ ਆਪਾਂ ਨੇ ਇਹ ਕਵਰ ਨਹੀਂ ਕਰੀ। ਅਤੇ ਮੈਂ ਹੁਣੇ ਮਾਫ਼ੀ ਮੰਗਦਾ ਕਿ ਅਗਰ ਕੋਈ ਵੀ ਗਲੀ ਮੇਰੇ ਰਹਿ ਜਾਂਦੀ ਆ ਕਿਸੇ ਕਾਰਨ, ਤਾਂ ਪਲੀਜ਼ ਗੁੱਸਾ ਨਾ ਕਰੋ। ਠੀਕ ਆ ਜੀ, ਅਤੇ ਹੁਣ ਆ ਗਏ ਆਪਾਂ ਉਹ ਮੈਂ ਹੁਣ ਆਪਾਂ ਜੋ ਪਹਿਲਾਂ ਇੱਥੇ ਨਗਰ ਅਤੇ ਗ੍ਰਾਮ ਪੰਚਾਇਤ ਕਮੋਰੀ ਖੁਰਦ ਸਾਹਿਬ ਦੇ ਹਰਮਨੀ ਵਿੱਚ ਇਹ ਦਰਵਾਜ਼ੇ ਵਿੱਚ ਆਏ ਸੀਗੇ, ਤਦ
ਹੁਣ ਪਊਗਲੀ ਸ਼ਰਕਰਾ। ਇੱਥੇ ਦੇਖੋ ਵਿਚਾਰ ਵੀ ਲਿਖੇ ਹੋਏ ਨੇ, ਹਾਲਾਤਾਂ ਤੋਂ ਭੱਜਣਾ ਮੁਸ਼ਕਲਾਂ ਦਾ ਹੱਲ ਨਹੀਂ ਹੁੰਦਾ, ਵਿਚਾਰ ਤਾਂ ਸਾਰੇ ਹੀ ਵਧੀਆ ਹੁੰਦੇ ਨੇ, ਲੋੜ ਉਹਨਾਂ 'ਤੇ ਅਮਲ ਕਰਨ। ਬਿਲਕੁਲ ਸਾਦੇ ਵਿਆਹ ਚਲੋ ਜੀ, ਸਾਰਿਆਂ ਨੂੰ ਆਪਣਾ ਵਰਗਾ ਸਮਝਣਾ ਜਿਹੋ ਜਿਹਾ ਕੁਛ ਤੁਸੀਂ ਦੇਖ ਸਕਦੇ ਹੋ, ਪਰ ਸਾਹਮਣੇ ਤਾਂ ਪਰਾਲੀ ਨਾ ਸਾੜੋ ਜੋ ਵੀ ਆ, ਬਾਅਦ ਕੀਮਤ 'ਤੇ ਸਹੀ ਮਸੀਹ ਕਿਰਾਏ 'ਤੇ ਲਓ। ਹੁਣ ਦੋ ਗਲੀਆਂ ਨੇ ਇੱਥੋਂ ਦੀ, ਹੁਣ ਆਪਾਂ ਇੱਕ ਤਾਂ ਆਗ ਵਾਲੀ ਆ ਅਤੇ ਕਾ ਵਾਲੀ ਆ, ਹੁਣ ਆਪਾਂ ਪਹਿਲਾਂ ਇੱਧਰ ਲਈ ਕਵਰ ਕਰਾਂਗੇ ਜ਼ਰੂਰ। ਅਤੇ ਇੱਕ ਚੀਜ਼ ਜ਼ਰੂਰ ਆ ਕਿ ਇੱਥੇ ਕੁੱਤੇ ਜ਼ਿਆਦਾ ਨੇ, ਅਤੇ ਕੁੱਤੇ ਕਈ ਵਾਰ ਨਾ ਵੀਡੀਓ ਨਹੀਂ ਬਣਾ ਦਿੰਦੇ ਅਤੇ ਪ੍ਰੋਬਲਮ ਬਹੁਤ ਹੋ ਜਾਂਦੀ ਆ। ਮੈਂ ਇੱਕ ਹੋਰ ਕਿਸੇ ਵੀ ਪਿੰਡ ਦੇ ਵਿੱਚ ਇਹ ਚੀਜ਼ ਨਹੀਂ ਦੇਖੀ, ਅਤੇ ਪਰ ਅੰਦਰੋਂ ਜਿਹੜੀ ਗਲੀ ਆ ਉਹ ਇੱਥੋਂ ਪੱਕੀ ਆ ਟਾਇਲਟ। ਦੇਖੋ ਪਹਿਲੀ ਕੁੱਤਾ ਪੌਂਕਣ ਲੱਗਾ ਤਾਂ ਡਰ ਇਹ ਚੀਜ਼ਾਂ ਤੋਂ ਲੱਗਦਾ ਆਪਾਂ, ਠੀਕ ਹੈ ਜੀ। ਅਤੇ ਬਾਹਰ ਵਾਲੇ ਦਾ ਖੁੱਲ੍ਹਾ ਨਾ ਹੋਵੇ, ਵੈਰੀ ਗੁੱਡ। ਚਲੋ ਜੀ ਅੰਦਰ ਤਾਂ ਜਿੰਨਾ ਮਰਜ਼ੀ ਘੁੱਟੀ ਹੈ, ਕੋਈ ਡਰ ਨਹੀਂ। ਅਤੇ ਇਹ ਗਲੀ ਦੇ ਵਿੱਚ ਕਈ ਘਰ ਨੇ, ਅਤੇ ਜਾਂ ਕੋਈ ਪੁਰਾਣਾ ਵੀ ਆ, ਠੀਕ ਆ, ਅਤੇ ਪੁਰਾਣੇ ਟਾਈਪ ਦਾ ਘਰ ਜੋ ਕਿ ਸ਼ਾਇਦ ਹੁਣ ਨੀਰਾ ਪਾਉਣ ਦੇ ਲਈ ਯੂਜ਼ ਹੋ ਰਿਹਾ। ਅਤੇ ਆਹ ਗਲੀਆਂ ਨਾ ਜੀ ਉਹ ਇੱਥੇ ਹੀ ਬੰਦ ਹੋ ਜਾਂਦੀ ਆ, ਸਾਹਮਣੇ ਤੁਹਾਨੂੰ ਗੋਲੀਆਂ ਲੱਗਣੀਆਂ। ਜਿਹੜੇ ਮੈਂ ਤੁਹਾਨੂੰ ਕਹਿ ਗਿਆ ਸੀ ਇੱਥੋਂ ਦੋ ਗਲੀਆਂ ਹਨ, ਇੱਕ ਆਹ ਅਤੇ ਇੱਕ ਆਹ, ਇੱਧਰ ਵਾਲੀ ਕਵਰ ਕਰ ਲਈ ਹੁਣ ਆਪਣੀ, ਅਤੇ ਆਹ ਗਲੀ ਰਹਿੰਦੀ ਆ। ਹੁਣ ਆਪਾਂ ਆਹ ਗਲੀ ਕਵਰ ਕਰਦੇ ਹਾਂ ਜੀ। ਅਤੇ ਇਹ ਵੀ ਗਲੀ ਆ ਨਾ ਜਿਹੜੀ, ਇਹ ਵੀ ਤੁਸੀਂ ਇਹ ਸਮਝੋ ਕਿ ਪੱਕੀ ਆ, ਪੱਕੀ ਇਸ ਤਰ੍ਹਾਂ ਦੀ ਆ ਕਿ ਜਿਹੜੀਆਂ ਆਪਣੇ ਟਾਈਲਾਂ ਲੱਗੀਆਂ ਹੁੰਦੀਆਂ ਨੇ ਉਹ ਲਗਾਈ ਹੋਈ ਆ। ਇੱਥੇ ਪਰ ਸੀਵਰੇਜ ਦੀ ਕੋਈ ਸੁਵਿਧਾ ਨਹੀਂ, ਜਿਹੜੀ ਨਾਲੀਆਂ ਹੀ ਨੇ ਸਾਰੇ ਪਾਸੇ। ਅਤੇ ਠੀਕ ਆ, ਆ ਵੀ ਇੱਧਰ ਪੁਰਾਣੇ ਘਰ ਇੱਧਰ ਇਸ ਪਿੰਡ ਵਿੱਚ ਕਾਫੀ ਮਿਲੇ ਨੇ, ਜੋ ਕਿ ਕੰਡੀਰੇ ਦੇ ਰੂਪ ਦੇ ਵਿੱਚ ਕਰੇ ਗਏ। ਅਤੇ ਹੁਣ ਇੱਥੇ ਵੀ ਦੋ ਗਲੀਆਂ ਆ ਗਈਆਂ, ਆ ਸਾਈਡ ਸ਼ਾਇਦ ਬੰਦ ਹੋ ਗਈ ਹੁੰਦੀ ਹੋਵੇ, ਅਤੇ ਆਪਾਂ ਨੂੰ ਹੁਣ ਆਪਣੇ ਲੈਵਲ ਨੂੰ ਕੋਈ ਦੱਸਣ ਵਾਲਾ ਹੈ ਨਹੀਂ, ਅਤੇ ਇਸ ਲਈ ਆਪਾਂ ਜਾਣਾ ਹੀ ਪਵੇਗਾ ਆਪ ਹੀ। ਅਤੇ ਇਹ ਗਲੀ ਜੀ ਚਾ ਬੰਦ ਹੋ ਗਈ ਜੀ, ਕਿਉਂਕਿ ਮੈਨੂੰ ਲੱਗਦਾ ਕਿ ਉੱਥੇ ਤਾਂ ਖੰਡ ਦੀ ਤਰ੍ਹਾਂ ਹੀ ਲੱਗ ਰਿਹਾ ਬਸ। ਓਕੇ, ਅਤੇ ਹੁਣ ਜਿਹੜੀ ਇਹਦੇ ਸਾਈਡ ਗਲੀ ਆ ਹੁਣ ਤੁਹਾਨੂੰ ਅਸੀਂ ਉਹ ਦਿਖਾਉਂਦੇ ਹਾਂ। ਅਤੇ ਆਹ ਕੋਈ ਪੁਰਾਣੀ ਚੀਜ਼ ਆ ਜਿਹਦੇ ਬਾਰੇ ਆਪਾਂ ਨੂੰ ਬਿਲਕੁਲ ਵੀ ਨਹੀਂ ਪਤਾ ਹੈਗਾ ਇਹ ਕੀ ਹੋ ਸਕਦਾ, ਸ਼ਾਇਦ ਮੇ ਵੀ ਖੂਹ ਵੀ ਹੋ ਸਕਦਾ ਛੋਟਾ ਮੋਟਾ। ਇਹ ਖੂਹ ਆ ਬਿੱਲੇ, ਅੱਛਾ ਦੋਨੀ, ਅੱਛਾ ਇਹ ਪੁਰਾਣੀ ਯਾਦ ਸਾਂਭੀ ਬੈਠੇ ਨੇ ਕਿ ਖੂਹ ਨੇ ਇਹ ਜੋ ਕਿ ਮਿੱਟੀ ਨਾਲ ਭਰੇ ਹੋਏ ਨੇ, ਆਹ ਪਤਾ ਨਹੀਂ ਕਿਸ ਲਈ ਯੂਜ਼ ਹੁੰਦਾ ਹੋਵੇ, ਇਹ ਚੀਜ਼ ਆਪਾਂ ਨੂੰ ਪਤਾ ਨਹੀਂ। ਤੂੰ ਕਈ ਜਗ੍ਹਾ ਦੇ ਵਿੱਚ ਤੁਹਾਨੂੰ ਮੈਂ ਦਿਖਾਇਆ ਵੀ ਇਹ ਪਿੰਡ ਦੇ ਵਿੱਚ ਨਾ ਕਈ ਪੁਰਾਣੇ ਘਰ ਵੀ ਨੇ ਅਤੇ ਉਹਨਾਂ ਦੇ ਵਿੱਚ ਨੀਰਾ ਪਾਇਆ ਹੋਇਆ, ਅਤੇ ਕੁਝ ਆਹ ਜਿਹੜੀ ਜਗ੍ਹਾ ਇਹ ਵੀ ਇਹ ਖੂਹ ਆ ਪੁਰਾਣਾ ਜਿਹਨੂੰ ਕਿ ਸੰਭਾਲ ਰੱਖਿਆ, ਬਹੁਤ ਵਧੀਆ ਗੱਲ ਆ। ਅਤੇ ਹੁਣ ਆਪਾਂ ਚਲੋ ਅੱਗੇ ਚੱਲਦੇ, ਇਸ ਗਲੀ ਦੇ ਵਿੱਚ ਵੀ ਹੀ ਟਾਇਲਟ ਲਗਾਈ ਗਈ ਆ, ਅਤੇ ਸਾਹਮਣੇ ਲੱਗਦਾ ਕਿ ਸੜਕਾਂ ਪਤਾ ਨਹੀਂ ਕੀ ਹੈ, ਪਤਾ ਹੀ ਲੱਗ ਰਿਹਾ। ਚਲੋ ਆਪਾਂ ਗਲੀ ਸ਼ਰ ਕਰਕੇ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਆਪਾਂ ਕਿੱਥੇ ਵੀ ਨਿਕਲ ਗਏ। ਅਤੇ ਆਪਾਂ ਉੱਥੇ ਆ ਗਏ ਜਿੱਥੇ ਇੱਧਰਲੀ ਸਾਈਡ ਇੱਕ ਗਲੀ ਹੋਰ ਸੀ,
ਅਤੇ ਚਲੋ ਜੀ ਇੱਥੋਂ ਵਾਪਸ ਹੁੰਦੇ ਹਾਂ। ਇਹ ਗਲੀ ਆਪਣੀ ਕਵਰ ਕਰ ਲਈ ਸੀ ਜਿਹੜੀ ਆਹ ਗਲੀ ਆ ਨਾ, ਇਹ ਮੇਰੇ ਹਿਸਾਬ ਨਾਲ ਜਿਹੜਾ ਕਸੂਤਰਾ ਜਿਹਾ ਉਹਦੇ ਵਿੱਚ ਦੀ ਹੋ ਕੇ ਲੰਘਦੀ ਆ ਅੱਗੇ, ਜਿੱਥੋਂ ਆਪਾਂ ਨੂੰ ਕੁੱਤਿਆਂ ਨੇ ਪਿੱਛੇ ਮੋੜਿਆ ਸੀ। ਹੋ ਸਕਦਾ ਕੁੱਤੇ ਇੱਥੇ ਦੋ ਚਾਰ ਹੋਰ ਵੀ ਬੈਠੇ ਹੋਣ, ਕਿਉਂ ਲੱਤ ਪੜਵਾਉਣੀ, ਇਸ ਲਈ ਆਪਾਂ ਵਾਪਸ ਉਹ ਚੱਲਦੇ ਹਾਂ ਜੀ। ਅਤੇ ਆਹ ਜੀ ਬੱਸ ਸਟੈਂਡ ਆ ਇੱਥੇ ਦਾ, ਠੀਕ ਆ। ਅਤੇ ਉੱਧਰ ਖੈੜ ਗਰਾਊਂਡ ਵੀ ਬਣਿਆ ਹੋਇਆ, ਅਤੇ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਵੇਗਾ ਸਕੂਲ, ਜੋ ਕਿ ਤੁਹਾਨੂੰ ਅਸੀਂ ਨੇੜ ਤੋਂ ਜਾ ਕੇ ਦਿਖਾਉਣੇ ਆ। ਓਕੇ ਜੀ, ਆਹ ਛੋਟਾ ਜਿਹਾ ਟੂਬਾ ਜਿੱਥੇ ਆਪਾਂ ਆਮ ਮਾਤਾ ਰਾਣੀ ਵੀ ਕਹਿ ਰਹੇ ਜਾਂ ਕੋਈ ਹੋਰ ਜਗ੍ਹਾ ਵੀ ਹੋ ਸਕਦੀ ਆ, ਮੈਨੂੰ ਇਸ ਚੀਜ਼ ਬਾਰੇ ਬਿਲਕੁਲ ਨਹੀਂ ਪਤਾ ਹੈਗਾ। ਅਤੇ ਪਰ ਆਹ ਖਿਡਾਰੀਆਂ ਦੇ ਖੇਡਣ ਦੀ ਜਗ੍ਹਾ, ਅਤੇ ਨਾਲ ਹੀ ਬੋਹੜਾ ਜੋ ਕਿ ਲੱਗਦਾ ਕਿ ਤਨੇ ਤੋਂ ਜੋ ਉੱਪਰੋਂ ਡਿੱਗਦੀਆਂ ਨੇ ਉਹਨਾਂ ਤੋਂ ਹੀ ਲੱਗਦਾ ਜੀ ਬਹੁਤ ਪੁਰਾਣਾ ਹੋਊਗਾ ਇਹ, ਠੀਕ ਆ ਜੀ। ਅਤੇ ਆਹ ਕਿਸੇ ਪਿੰਡ ਨੂੰ ਰਸਤਾ ਜਾ ਰਿਹਾ, ਅਤੇ ਸਾਹਮਣੇ ਆ ਜਿਹੜਾ ਪੁਲ ਵੀ ਆ, ਅਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਬਿਲਕੁਲ ਸਕੂਲ ਦੇ ਨੇੜੇ। ਤੁਹਾਨੂੰ ਅਸੀਂ ਸਕੂਲ ਬਾਹਰੋਂ ਬਾਹਰੋਂ ਹੀ ਦਿਖਾਵਾਂਗੇ, ਕਿਉਂਕਿ ਅੰਦਰ ਜਾਣ ਦੀ ਇਜਾਜ਼ਤ ਹੁੰਦੀ ਤਾਂ ਹੋਊਗੀ ਪਰ ਆਪਾਂ ਕਈ ਬਾਹਰ ਤੁਹਾਨੂੰ ਕਰਦੇ। ਅਤੇ ਬਾਹਰੇ ਪੂਰੀ ਐਨ ਚਿੱਤਰਕਾਰੀ ਕਰੀ ਹੋਈ ਹੈ, ਠੀਕ ਆ ਜੀ, ਜੋ ਕਿ ਸਮਾਰਟ ਸਕੂਲ ਦੀ ਤਰ੍ਹਾਂ। ਅਤੇ ਆਹ ਤੁਸੀਂ ਦੇਖ ਸਕਦੇ ਸਰਕਾਰੀ ਪ੍ਰਾਇਮਰੀ ਸਕੂਲ ਘਨੌਰੀ ਖੁਰਦ ਬਲਾਕ ਸ਼ੇਰਪੁਰ ਜ਼ਿਲ੍ਹਾ ਸੰਗਰੂਰ ਦਾ, ਸਾਹਮਣੇ ਤੁਹਾਨੂੰ ਬੱਚੇ ਪੜ੍ਹਦੇ ਦਿਖਾਈ ਦੇ ਰਹੇ ਹੋਣਗੇ ਜੋ ਕਿ ਇੱਧਰ ਵੱਲ ਦੇਖ ਰਹੇ। ਅਤੇ ਆਪਾਂ ਬਾਹਰੋਂ ਬਾਹਰੋਂ ਹੀ ਇਸ ਨੂੰ ਵੀਡੀਓ ਨੂੰ ਪਾਵਾਂਗੇ। ਅਤੇ ਆਹ ਨਵੇਂ ਪੌਲਾ, ਅਤੇ ਬਿਲਡਿੰਗ ਵਧੀਆ ਠੀਕ ਆ, ਕਹਿੰਦੇ ਵੀ ਪੰਜਵੀਂ ਤੱਕ ਦਾ ਸਕੂਲ ਹੈ ਇੱਥੇ ਤੱਕ, ਜਿਹੜੇ ਹੋਰ ਨਾਲ ਦੇ ਸਕੂਲਾਂ 'ਚ ਪੜ੍ਹ ਜਾਂਦੇ ਜਿਵੇਂ ਕਿ ਘਨੌਰੀ ਸ਼ੇਰਪੁਰ ਵਗੈਰਾ 'ਚ। ਚਲੋ ਠੀਕ ਆ, ਆਪਣੇ ਕਈ ਪਿੰਡਾਂ ਦੇ ਵਿੱਚ ਜਦ ਆਪਾਂ ਗਏ ਹਾਂ ਤਾਂ ਉਹ ਪਿੰਡਾਂ ਦੇ ਵਿੱਚ ਪੰਜ ਤੱਕ ਹੀ ਸਕੂਲ ਜਾਂ 8 ਤੱਕ, ਜਿਹੜਾ ਕਿ ਇੱਕ ਮੈਂ ਆਹ ਹੁਣ ਪਿੱਛੇ ਪਿੰਡ ਦੇ ਗਿਆ ਸੀਗਾ ਅਤੇ ਉਸਦੇ ਵਿੱਚ ਕੀ ਚੱਕਰ ਸੀਗਾ ਕਿ 8ਵੀਂ ਤੱਕ ਸੀਗਾ, ਠੀਕ ਆ ਨਾ। ਅਤੇ ਉਹ ਟਾਈਲਾਂ ਪਈਆਂ ਨੇ, ਸ਼ਾਇਦ ਇੱਥੇ ਟਾਈਲਾਂ ਲੱਗਣੀਆਂ ਹੋਣਗੀਆਂ। ਚਲੋ ਜੀ ਹੁਣ ਆਪਾਂ ਫਿਰ ਵਾਪਸ ਹੀ ਜਾਂਦੇ ਹਾਂ, ਅਤੇ ਇੱਥੋਂ ਸਾਹਮਣੇ ਹੀ ਤੁਹਾਨੂੰ ਗੁਰਦੁਆਰੇ ਦੀ ਸ਼ਾਨਦਾਰ ਬਿਲਡਿੰਗ ਦਿਖ ਰਹੀ ਹੋਵੇਗੀ। ਜ਼ਿਆਦਾਤਰ ਆਪਣੀਆਂ ਆਹ ਖੇਤਾਂ 'ਚ ਇੱਧਰ ਘਰ ਨੇ, ਆਪਣੀ ਸਾਰੀ ਵੀਡੀਓ ਆਲਮੋਸਟ ਪਿੰਡ ਦੀ ਕੰਪਲੀਟ ਆ ਜੀ, ਕਿਉਂਕਿ ਆਲਮੋਸਟ ਮੈਂ ਤਾਂ ਕਿਹਾ ਕਿਉਂਕਿ ਸ਼ਾਇਦ ਇੱਕ ਅੱਧਾ ਗਲੀ ਰਹਿ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ, ਪਰ ਮੈਂ ਜਿੱਥੇ ਤੱਕ ਮੈਨੂੰ ਪਤਾ ਕਿ ਮੈਂ ਛੱਡੀ ਨਹੀਂ ਗਈ ਗਲੀ, ਕਈ ਵਾਰ ਅਚਨਚੇਤ ਦਿਮਾਗ 'ਚੋਂ ਸਲਿਪ ਹੋਵੇ ਤਾਂ ਕਹਿਣਾ ਕੀ। ਓਕੇ ਜੀ, ਇਹ ਬਲੌਗ ਕਿਸ ਤਰ੍ਹਾਂ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਣਾ, ਅਤੇ ਲਾਈਕ ਸ਼ੇਅਰ ਸਬਸਕ੍ਰਾਈਬ ਵੀ ਕਰ ਦੇਣਾ ਅਗਰ ਚੰਗਾ ਲੱਗਿਆ। ਓਕੇ ਜੀ, ਸਭ ਨੂੰ ਸਤਿ ਸ਼੍ਰੀ ਅਕਾਲ।